ਬਰਤਾਨੀਆ ਦੀ ਮਹਾਰਾਣੀ ਐਲਿਜ਼ਾਬੈਥ ਦਾ 94ਵਾਂ ਜਨਮ ਦਿਨ ਮਨਾਇਆ ਗਿਆ। ਯੂਕੇ ਵਿੱਚ ਮਹਾਰਾਣੀ ਦਾ ਜਨਮ ਦਿਨ ਸਾਲ ਵਿੱਚ ਦੋ ਵਾਰ ਅਪ੍ਰੈਲ ਅਤੇ ਜੂਨ ਵਿੱਚ ਮਨਾਇਆ ਜਾਂਦਾ ਹੈ। ਕੋਰੋਨਾ ਵਾਇਰਸ ਕਾਰਨ ਵਿੰਡਸਰ ਕਾਸਲ ਵਿੱਚ 2 ਮੀਟਰ ਦੀ ਦੂਰੀ ਰੱਖਦਿਆਂ ਵਿਸ਼ੇਸ਼ ਖਿਆਲ ਰੱਖਦਿਆਂ 1st ਬਟਾਲੀਅਨ ਵੈਲਿਸ਼ ਗਾਰਡ ਵੱਲੋਂ ਸ਼ਾਹੀ ਪਰੇਡ ਕੀਤੀ ਗਈ। ਗੈਰੀਸਨ ਸਰਜੈਂਟ ਮੇਜਰ ਵਾਰੰਟ ਅਧਿਕਾਰੀ ਐਂਡਰਿਊ ਸਟੋਕ ਨੇ ਦੱਸਿਆ ਕਿ ਇਸ ਪਰੇਡ ਵਿੱਚ ਬਹੁਤ ਥੋੜੇ ਲੋਕ ਸ਼ਾਮਲ ਹੋਏ। ਮਹਾਰਾਣੀ ਦੇ 68 ਸਾਲਾ ਸ਼ਾਸਨ ਦੇ ਦੌਰਾਨ ਇਹ ਦੂਜੀ ਵਾਰ ਹੋਇਆ ਜਦੋਂ ਸ਼ਾਹੀ ਪਰੇਡ ਲੰਡਨ ਵਿੱਚ ਨਹੀਂ ਹੋਈ। ਬ੍ਰਿਟਿਸ਼ ਆਰਮੀ ਦੀ ਜਨਮ ਦਿਨ ਮੌਕੇ ਤੇ ਕੀਤੀ ਜਾਂਦੀ ਪਰੇਡ ਨੂੰ ਅਕਸਰ ਹਜ਼ਾਰਾਂ ਲੋਕ ਵੇਖਣ ਆਉਂਦੇ ਸਨ ਅਤੇ ਪੂਰਾ ਸ਼ਾਹੀ ਪਰਿਵਾਰ ਇਸ ਵਿੱਚ ਸ਼ਾਮਲ ਹੁੰਦਾ ਸੀ, ਜਦਕਿ ਇਸ ਵਾਰ ਸਿਰਫ ਮਹਾਰਾਣੀ ਹੀ ਖੁਦ ਸ਼ਾਮਲ ਹੋਈ ਹੈ। ਲੰਡਨ ਪਰੇਡ ਵਿੱਚ ਇਸ ਤੋਂ ਪਹਿਲਾਂ 1955 ਵਿੱਚ ਉਸ ਸਮੇਂ ਰੱਦ ਹੋਈ ਜਦੋਂ ਦੇਸ਼ ਦੀ ਰੇਲ ਸੇਵਾ ਨੇ ਹੜਤਾਲ ਕੀਤੀ ਸੀ। ਬਿਊਰੋ ਰਿਪੋਰਟ, ਆਵਾਜ਼ ਕਮਲੀ।